हाँ जी सारिया नूं सत श्री अकाल भैणां ते भरावां नूं। ते अज तरीक हैगी आ जी 4 अप्रैल 2023। ते आपां गुजरात विच कणक दा सीजन लाउण आए सी। ते हुण कणक दा सीजन खत्म हो गया ते हुण आपां सौंफ दा सीजन लावांगे। ते हजे आपां इहदा प्रोजैक्ट बणाउणा। ते हजे आपां रोड ते जा रहे सी जिथे मतलब सौंफ वाला एरिया, ते ओह एरिए दे विच जा रहे आ सैले। ते बाकी थोड़े नाल आपां उत्थे जाके वीडियो शेयर करते रहा करांगे। ते वीडियो आ रहे सीगे सैले सिटी पैंदी है इक, उत्थे जा रहे हैं। ते बाकी चलो हुण आपां थोड़े नाल बाद च गल्लां। यात्रा चल रही है जी, देखो ते बहुत ही ज़्यादा मानते ने माता देवी देवते ने, बहुत ही ज़्यादा मानते ने बंदियां जी शरदा भावना। चलती अपनी मशीन थोनों दिखाने, तो आ चलती अपनी मशीन हूँ। तो आ लागे ही एक पासे रोड चलता जी, चले जाते राह के बिच बंदा मिल गया, कहना मेरी कणक बढ़ दो, क्योंकि इतने बदलबाजी बहुत ज़्यादा हो चली गुजरात के। असी चले सके अगे सैले, सैले चलता सीगा जी अपना सौंफ का काम, नाल दे यार मित्र खड़े ने। तो उन्होंने कहा भी उरे सौंफ का काम बहुत ही ज़्यादा आ। तो फिलहाल थोनों दिखा भी देना सौंफ की खेती एकड़ होंगी है जी उरे। आ देखो कितनी सौंफ खड़ी आ, घट्टो घट 4 किले दे विच लाई हुई आ सौंफ। तो हुण पिछे हरी आ ते पिछे सुकी आ जी, आ सुका बूझा आ हरी आ जी। तो एकड़ का काम चल पिया, हुण 2-4 दिन तक इन्हां ने वढ के रख देनी है ते सौंफ सुक जूगी। तो उदों बाद फिर आपां वाढी करांगे, क्योंकि अपनी मशीन हजे तक कणक ते चल रही आ। तो कलू आपां लगभग सारा कटर बार ये जिहड़ा मूहला ब्लेट वाला सिस्टम आपां सारा को कढ देना, क्योंकि इहदे मूहरे एक टापा जिहा बणावांगे वी मजदूर सौंफ दे खब्बे चक चक के उहदे विच सिट्टी जाणगे। तो सौखा कर देंगे आपां कम। तो बाकी तो जुड़े रहो वीडियो नाल एंड तक, वीडियो नूं लाइक शेयर ते चैनल नूं सबसक्राइब करियो, क्योंकि आ कणक दा लाण देखो जी किन्ना तगड़ा भारी भारी आ। देखो पहले तो लिमड़ी के विचाले जे रोक गए सी, क्योंकि बंदा आपां नूं मिल गया सीगा। ते हुण इतों बाद अपना जिहड़ा सीजन होगा जी सौंफ दा, ते सौंफ दी आपां तुहानूं बढ़ाई करके दिखावांगे। ते बाकी हजे तां फिलहाल इह वढणियां वढ के 2 दिन रखणगे, फिर सुकण तों बाद फिर इह आपां अपनी मशीन राहीं कढ्या करांगे। ठीक है जी, एकण इह सिस्टम चलणा। बाकी पता तो हजे मैनू भी नहीं, क्योंकि पहली बार आए सिस्टम कर लगे। बाकी पढ़ाई बारे सुनिया जरूर सीगा, पर पहली बार गुजरात की धरती से फसलों तो सौंफ की पढ़ाई करांगे। अज तरीक हैगी है जी 4 अप्रैल 2023। तो वीडियो नाल एंड तक जरूर जुड़े रहो। जो वीडियो वधिया लगती है लाइक शेयर तो चैनल में सबसक्राइब करो। तो अपनी वीडियो जिथे तक चल रही है मेरा वीर वध तो वध कमेंट करके दस्या करो भी इत्थे चल रही है, ताकि आपां भी सपोर्ट मिल सके, क्योंकि आपां लगभग पूरा इंडिया कवर करना, जिथे जिहड़ी फसल होया करूँ बंगाल हुई चाहे किते भी हुई, ते आपां सारे लंबे रूट कढ़िया करांगे, थोनू दिखाया करांगे।
ਬਾਕੀ ਦੀਪਾ ਬਾਈ ਚਲਾ ਰਿਹਾ ਸੀਗਾ ਮਸ਼ੀਨ, ਕਿਉਂਕਿ ਦੀਪਾ ਬਾਈ ਹੁਣ ਚਲਾ ਰਿਹਾ ਮਸ਼ੀਨ। ਅਤੇ ਗੁਜਰਾਤ ਵਿੱਚ ਜਿਹੜੇ ਆਪਾਂ ਨੂੰ ਸੜਕ 'ਤੇ ਲੋਕ ਯਾਤਰਾ ਵਾਲੇ ਮਿਲੇ ਸੀਗੇ ਉਹ ਕੁਛ ਇੱਦਾਂ ਦਾ, ਕਿਉਂਕਿ ਇੱਥੇ ਚਮੁੰਡਾ ਮਾਤਾ 'ਤੇ ਜਾਂਦੇ ਨੇ, ਇਹ ਮਾਤਾ ਕੋਈ ਮਾਤਾ ਰਾਣੀ ਆ ਉਹਦੇ ਮਤਲਬ ਯਾਤਰਾ ਕੱਢਦੇ ਨੇ, 5 ਦਿਨ ਦੀ ਇਹਨਾਂ ਦੀ ਯਾਤਰਾ ਹੁੰਦੀ ਆ ਅਤੇ ਬਹੁਤ ਹੀ ਵਧੀਆ ਇਹਨਾਂ ਦਾ ਸਫ਼ਰ ਚੱਲਦਾ, ਕਿਉਂਕਿ ਥਾਂ ਥਾਂ 'ਤੇ ਲੰਗਰ ਵੀ ਲਾਇਆ ਹੋਇਆ ਅਤੇ ਸਭ ਪਾਸੇ ਇਹਨਾਂ ਨੂੰ ਸਹੂਲਤਾਂ ਨੇ। ਅਤੇ ਮੋਦੀ ਸਰਕਾਰ ਜਿਵੇਂ ਕਹਿੰਦੀ ਆ ਨਾ ਵੀ ਆਪਾਂ ਤਾਂ ਗੁਜਰਾਤ 'ਚ ਐਂ ਕਰਤਾ ਵੋ ਕਰਤਾ, ਕਾਫੀ ਹੱਦ ਤੱਕ ਬੜੀਆਂ ਬੜੀ ਸਿਟੀ ਦੇ ਵਿੱਚ ਕਰਿਆ ਵੀ ਹੋਇਆ, ਅਤੇ ਗਾਓਂ ਤਾਂ ਉੱਪਣੇ ਭੁੱਖੇ ਮਰਨ ਵਾਲੀ ਕੰਮ ਆ, ਕਿਉਂਕਿ ਨਾਂ ਦੇ ਬਸ ਮੋਦੀ ਆ, ਐਡਾ ਕੁਛ ਹੈ ਨਹੀਂ। ਬਾਈ ਲਈ ਆਉਂਦਾ ਇੱਧਰ ਨੂੰ ਮਸ਼ੀਨ, ਅਤੇ ਕਰੋ ਚੈੱਕ ਇੱਕ ਵਾਰੀ ਬਾਈ ਨੂੰ, ਅਤੇ ਪੂਰਾ ਪੂਰਾ ਲਈ ਆਉਂਦਾ ਅਤੇ ਥੋੜ੍ਹਾ ਜਿਹਾ ਇੱਧਰ ਖਾਲੀ ਇਸ ਕਰਕੇ ਆ ਕਿਉਂਕਿ ਵੱਟਾਂ ਬਹੁਤ ਨੇ, ਇੱਕ ਸਾਈਡ 'ਤੇ ਬੋਰ ਆ ਜੀ। ਪਾਈਪ ਲਾਈਨ ਵਿਛਾਈ ਹੋਈ ਆ ਜੀ, ਪਲਾਸਟਿਕ ਦੇ ਪਾਈਪ ਵਿਛਾਏ ਹੋਏ ਨੇ ਸਾਈਡ 'ਤੇ। ਯਾਰ ਇੱਕ ਮਾਡਲ ਆ ਸਵਰਾਜ ਕੰਪੈਨ, ਠੀਕ ਹੈ ਜੀ, ਬਾਕੀ ਵਧੀਆ ਚੱਲਦੀ ਆ ਹਜੇ ਤੱਕ ਤਾਂ, ਆਪਣਾ ਵਧੀਆ ਸਾਥ ਦਿੱਤਾ। ਅਤੇ ਆਪਣੇ ਜਿਹੜੀਆਂ ਪਿਛਲੀਆਂ ਵੀਡੀਓ ਨੇ ਉਹਨਾਂ ਨੂੰ ਇੱਕ ਵਾਰ ਤੋਂ ਜ਼ਰੂਰ ਦੇਖਿਆ ਕਰੋ, ਕਿਉਂਕਿ ਉਹਦੇ ਵਿੱਚ ਆਪਾਂ ਸਰਵਿਸ ਕਰੀ ਸੀ ਆਹ ਮਸ਼ੀਨ ਦੀ, ਮੈਂ ਅਤੇ ਨਜ਼ਰ ਬਾਈ ਨੇ ਦੋਨਾਂ ਨੇ ਹੀ ਕਰੀ ਸੀਗੀ ਅਤੇ ਨਾਲ ਉਹਦਾ ਮੁੰਡਾ ਸੀ। ਫਸਲ ਦੇਖਣ ਨੂੰ ਮਿਲਦੀ ਆ ਗੁਜਰਾਤ ਦੇ ਵਿੱਚ, ਅਤੇ ਆਪਾਂ ਆਪ ਤਾਂ ਦੇਖਦੀ ਹਾਂ ਨਾਲ ਤੁਹਾਡੀ ਵੀ ਗੁਜਰਾਤ ਦੀ ਸੈਰ ਕਰਾ ਦਿੰਦੇ ਹਾਂ ਵੀਡੀਓ ਰਾਹੀਂ, ਜਿਹੜੀ ਤੁਸੀਂ ਹੁਣ ਆਹ ਵੀਡੀਓ ਦੇਖ ਰਹੇ ਹੋ ਇੱਕ ਤਰ੍ਹਾਂ ਦੀ ਸੈਰ ਹੋ ਰਹੀ ਹੈ ਜੀ ਇਹ, ਠੀਕ ਆ। ਅਤੇ ਬਾਕੀ ਚਲੋ ਜਿਵੇਂ ਵੀ ਹੋਇਆ ਆਪਾਂ ਤੁਹਾਨੂੰ ਪੁੱਛਦੇ ਰਿਹਾ ਕਰਾਂਗੇ ਕਮੈਂਟਾਂ ਦੇ ਵਿੱਚ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਮੇਰਾ ਭਰਾ, ਠੀਕ ਆ ਜੀ। ਬਾਕੀ ਕੋਈ ਭੈਣ ਦੇਖਦੀ ਆ ਮੇਰੀ ਅਤੇ ਉਹਨੂੰ ਵੀ ਬੇਨਤੀ ਆ ਜੀ ਕਮੈਂਟ ਕਰਿਆ ਕਰੋ ਕਿੱਥੇ ਤੱਕ ਮੇਰੀ ਵੀਡੀਓ ਇਹ ਚੱਲ ਰਹੀ ਆ। ਬਾਕੀ ਕੰਬਾਈਨਾਂ ਵਾਲੇ ਭਰਾਵਾਂ ਨੂੰ ਇੱਕ ਬੇਨਤੀ ਉਹ ਆ ਵੀ ਇੱਕ ਵਾਰ ਲੱਤਾਂ ਨਾ ਖਿੱਚੋ ਮੇਰਾ ਭਰਾ, ਸਪੋਰਟ ਕਰਿਓ ਮੇਰਾ ਵੀਰ, ਹੋਰ ਕੁਛ ਨਹੀਂ। ਕੰਬਾਈਨਾਂ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ, ਕਿਉਂਕਿ ਆਪਣੇ ਟਿਕਾਣੇ ਤਾਂ ਤੁਹਾਨੂੰ ਪਤਾ ਹੀ ਆ ਜੰਗਲਾਂ ਦੇ ਵਿੱਚ ਹੁੰਦੇ ਨੇ ਜਾਂ ਕੁੱਲੀਆਂ ਦੇ ਵਿੱਚ ਹੁੰਦੇ ਨੇ, ਇਹ ਮਤਲਬ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਨੇ ਅਤੇ ਬਹੁਤ ਹੀ ਜ਼ਿਆਦਾ ਦੇਖੋ ਕਿੰਨੀ ਪੈਪ ਪਏ ਨੇ ਬੰਡਲਾਂ ਦੀ ਬੰਡਲ, ਅਤੇ ਇਹ ਪੈਪ ਐਂ ਵਿੱਚ ਵਿਛਾ ਕੇ ਲਾਈਨਾਂ ਐਂ ਲਾਈਨਾਂ ਵਿਛਾ ਕੇ ਫਿਰ ਇਹ ਪਾਣੀ ਲਾਉਂਦੇ ਨੇ ਆਪਣੇ ਖੇਤਾਂ ਨੂੰ। ਅਤੇ ਆਹ ਦੇਖੋ ਜੀ ਹੁਣ ਆਪਾਂ ਇੱਥੇ ਖੜ੍ਹੇ ਸੀਗੇ, ਇੱਥੇ ਮੱਖੀਆਂ ਮਧੂ ਮੱਖੀਆਂ ਦਾ ਛੱਤਾ ਲੱਗਿਆ ਹੋਇਆ ਬਹੁਤ ਤਕੜਾ, ਕਿਉਂਕਿ ਆਸ ਪਾਸ ਅਤੇ ਹੁਣ ਅਸੀਂ ਉੱਧਰੋਂ ਵੱਢ ਕੇ ਆ ਗਏ ਸੀਗੇ। ਅੱਜ ਹੈਗਾ ਜੀ ਸਵੇਰ ਦਾ ਸਮਾਂ, ਅੱਜ ਹੈਗੀ ਆ 5 ਤਰੀਕ ਚੌਥਾ ਮਹੀਨਾ 2023, ਅਤੇ ਜਿਵੇਂ ਕਿ ਆਪਾਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਸੌਂਫ ਦਾ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਕਿਵੇਂ ਆਪਾਂ ਟਾਪਾ ਬਣਾਇਆ, ਕੀ ਚਾਦਰ ਲਿਆ ਕੇ ਕਿਵੇਂ ਕਰਿਆ, ਅਤੇ ਉਹ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ। ਅਤੇ ਆ ਮਾਰੋ ਮੜ ਗਈ ਨਜ਼ਰ, ਰੀਲ ਆਪਾਂ ਕੱਢ ਲਈ ਸੀਗੀ ਬਾਹਰ, ਅਤੇ ਕੱਲ੍ਹ ਵੀਡੀਓ ਬਣਾਉਣ ਦਾ ਇਸ ਕਰਕੇ ਨਹੀਂ ਟਾਈਮ ਲੱਗਿਆ ਕਿਉਂਕਿ ਆਹ ਚਾਦਰ ਲੈ ਕੇ ਆਉਣੀ ਸੀਗੀ ਅਤੇ ਇੱਕ ਇਹਦਾ ਥੱਲੇ ਵਾਲਾ ਪਾਈਪ ਲੈ ਕੇ ਆਉਣਾ ਸੀਗਾ ਜੀ। ਅਤੇ ਆਹ ਜਗਾੜ ਬਣਾਇਆ ਦੇਖੋ ਸੌਂਫ ਲਈ, ਅਤੇ ਇੱਦਾਂ ਦਾ ਕੁਛ ਬਣਦਾ ਦੇਖੋ, ਐਕਣ ਟਾਪਾ ਜਿਹਾ ਬਣ ਜੂਗਾ ਦੋਨਾਂ ਪਾਸੇ, ਅਤੇ ਇਹਦੇ ਵਿਚਾਲੇ ਸੌਂਫ ਸਿੱਟ ਕੇ ਪੁੱਛੇ ਅਤੇ ਉਸ ਤੋਂ ਬਾਅਦ ਅੱਗੇ ਕਰੀ ਜਾਣਗੇ। ਆਹ ਦੀਪਾ ਆ ਗਿਆ ਜੀ ਆਪਣਾ ਬਾਈ ਡਰਾਈਵਰ ਸਾਹਿਬ, ਅਤੇ ਬਾਕੀ ਜਿਹੜੀਆਂ ਆਪਣੀਆਂ ਦਾਬਾਂ ਸੀਗੀਆਂ ਦਾਬਾਂ ਵਾਲੇ ਨਟ ਖੋਲ੍ਹ ਕੇ ਆਪਾਂ ਇੱਥੇ ਨਟ ਕੱਸਤੇ ਸੀਗੇ, ਅਤੇ ਉਦੋਂ ਬਾਅਦ ਚਲੋ ਜਿਵੇਂ ਵੀ ਹੈਗਾ ਹੁਣ ਆਪਾਂ ਅੱਜ ਸਭ ਤੋਂ ਬੜੀ ਗੱਲ ਇਹ ਆ ਅੱਜ ਆਪਾਂ ਕਰਨਾ ਮਹੂਰਤ, ਅਤੇ ਮਸ਼ੀਨ ਚਲਾਵਾਂਗੇ ਸੌਂਫ ਦੇ ਉੱਪਰ ਅਤੇ ਆਪਾਂ ਸੌਂਫ ਦੀ ਪੜ੍ਹਾਈ ਕਰਾਂਗੇ। ਬਾਕੀ ਤੁਹਾਨੂੰ ਆਪਾਂ ਵੀਡੀਓ ਦੇ ਨਾਲ ਨਾਲ ਆਪਾਂ ਸਾਰਾ ਕੁਛ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਤੇ ਬਾਕੀ ਆਹ ਰੀਲ ਵਾਲਾ ਸੀਗਾ ਜਗਾੜ, ਇਹ ਤਾਂ ਆਪਾਂ ਬਾਹਰ ਕੱਢਤਾ, ਬਲੇਟ ਵਾਲਾ ਸਿਸਟਮ ਵੀ ਥੱਲਿਓਂ ਬੰਦ ਕਰਤਾ ਅਤੇ ਇਕੱਲਾ ਬਸ ਸੌਂਫ ਲਈ, ਇਕੱਲਾ ਉੱਗਰੇ ਚੱਲੂਗਾ, ਮਜ਼ਦੂਰ ਜਿਹੜੇ ਹੋਣਗੇ ਉਹ ਚੱਕ ਚੱਕ ਕੇ ਮਤਲਬ ਸੌਂਫ ਦੇ ਗੁੱਛੇ ਇਹਦੇ ਵਿੱਚ ਸੁੱਟਣਗੇ, ਅਤੇ ਆਪਾਂ ਹੌਲੀ ਹੌਲੀ ਤੋਰਾਂਗੇ ਅਤੇ ਪੜ੍ਹਾਈ ਕਰਾਂਗੇ। ਦੇਖਦਾ ਦਿਨ ਦੇ ਵਿੱਚ ਅੱਜ ਆਪਾਂ ਕਿੰਨੇ ਕੁ ਸੌਂਫ ਦੇ ਵੱਢਦੇ ਹਾਂ ਕੀੜੇ, ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਠੀਕ ਆ ਜੀ, ਅੱਗੇ ਤਾਂ ਹਜੇ ਕੁਛ ਇਹਦਾ ਕੰਮ ਰੈਡੀ ਕਰਨੇ ਵਾਲਾ, ਨਟ ਨੂੰ ਕੱਸਣੇ ਵਾਲੇ ਨੇ, ਪੈਪ ਦੇ ਨਾਲ ਚਾਦਰ ਮੋੜਨੇ ਵਾਲੀ ਆ, ਅਤੇ ਉਹ ਮੋੜ ਕੇ
ਕਰਕੇ ਉਸ ਤੋਂ ਬਾਅਦ ਆਪਾਂ ਰੈਡੀ ਪੂਰਾ ਕੰਪਲੀਟ ਕੰਮ ਦਿਖਾਉਂਦੇ ਹਾਂ। ਅਤੇ ਉਸ ਤੋਂ ਪਹਿਲਾਂ ਮਸ਼ੀਨ ਦੇ ਵਿੱਚ ਜਿਹੜੀ ਕਣਕ ਦੇ ਆਪਣੀ ਚੱਲੀ ਆ ਅਤੇ ਕਣਕ ਵਿੱਚੋਂ ਬਿਲਕੁਲ ਸਾਫ਼ ਕਰਕੇ ਐਲੀਵੇਟਰ ਕੀ ਹੋਰ ਆਪਾਂ ਸਾਰੇ ਸੀਪਾਂ ਸੂਪਾਂ ਸਾਰਾ ਕੁਝ ਸਾਫ਼ ਕਰਕੇ ਉਦੋਂ ਬਾਅਦ 'ਚ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਅਤੇ ਮਸ਼ੀਨ ਦੀ ਥੋੜ੍ਹੀ ਸਫਾਈ ਕਰਨ ਵਾਲੀ ਆ ਅਤੇ ਕਣਕ ਵਾਲਾ ਸਿਸਟਮ ਆਪਾਂ ਸਾਰਾ ਵਿੱਚੋਂ ਸਾਫ਼ ਕਰ ਦੇਣਾ ਅਤੇ ਉਦੋਂ ਬਾਅਦ ਆਪਾਂ ਸੌਂਫ ਵਾਲੇ ਚਲਾਵਾਂਗੇ ਜੀ। ਜੇ ਆਹ ਟਾਪਾ ਜਿਹਾ ਵਧੀਆ ਲੱਗਿਆ ਤਾਂ ਇੱਕ ਵਾਰੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਆਪਾਂ ਨੂੰ ਇੱਕਣੇ ਕਰਨਾ ਚਾਹੀਦਾ ਸੀਗਾ ਜਾਂ ਕਿ ਕੋਈ ਆਪਾਂ ਨੂੰ ਹੋਰ ਤਰੀਕਾ ਅਪਣਾਉਣਾ ਚਾਹੀਦਾ ਸੀਗਾ। ਅਤੇ ਹੁਣ ਆਪਾਂ ਸਫਾਈ ਕਰਨ ਲੱਗੇ ਸੀਗਾ ਮਸ਼ੀਨ ਦੀ ਅਤੇ ਆਹ ਦੋ ਸਟਾਫ ਵਰਕਰ ਭਰੇ ਹੋਏ ਨੇ ਅਤੇ ਇਹ ਆਪਾਂ ਐਂਡ ਤੱਕ ਖਾਲੀ ਕਰਾਂਗੇ, ਬਾਕੀ ਇੱਧਰਲੇ ਤਿੰਨ ਹਜੇ ਠੀਕ ਨੇ ਬਿਲਕੁਲ। ਅਤੇ ਉਸ ਤੋਂ ਬਾਅਦ ਵੀਡੀਓ ਦੇ ਨਾਲ ਜੁੜੇ ਰਹੇ, ਤੁਹਾਨੂੰ ਆਖਰੀ ਤੱਕ ਦਿਖਾਉਂਦੇ ਹਾਂ। ਅਤੇ ਆਪਾਂ ਸਫਾਈ ਸਫੂਈ ਕਰਕੇ ਉਸ ਤੋਂ ਬਾਅਦ ਆਪਾਂ ਅੱਜ ਸੌਂਫ 'ਤੇ ਚਲਾਉਣੀ ਆ ਮਹੂਰਤ ਕਰਨ ਅੱਜ, ਅਤੇ ਵੀਡੀਓ ਨੂੰ ਜ਼ਰੂਰ ਦੇਖਿਓ ਇੱਕ ਵਾਰ। ਅਤੇ ਲਓ ਜੀ ਚਾਦਰ ਅਤੇ ਪੈਪ, ਹੁਣ ਆਪਾਂ ਕਰਾਂਗੇ ਕੰਮ ਪੱਕਾ ਕਿਉਂਕਿ ਸਟਾਫ ਵਰਕਰ ਆਪਾਂ ਹੁਣ ਸਾਫ਼ ਕਰਤੇ ਸੀਗੇ ਅਤੇ ਪਰੇ ਜਾ ਕੇ ਆਪਾਂ ਲੀਵਰ ਲਾ ਦੇਣਾ, ਜਿੰਨਾ ਗੰਦ ਹੋਣਾ ਆਪਾਂ ਉਹ ਪਰੇ ਕੱਢ ਦੇਣਾ ਕਿਉਂਕਿ ਇੰਨਾ ਗਰਦਾ ਨਿਕਲਿਆ ਝਾੜ ਚੜ੍ਹਈਆ ਕਰਨ ਤੋਂ ਬਾਅਦ। ਬਾਕੀ ਹੁਣ ਇਹਦਾ ਸਟਾਫ ਵਰਕਰ ਵਾਲਾ ਲੀਵਰ ਲਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਦੋ ਸਟਾਫ ਵਰਕਰ ਭਰੇ ਹੋ ਜੀ, ਤੁਹਾਨੂੰ ਵਿੱਚੋਂ ਵੀ ਦਿਖਾਇਆ। ਅਤੇ ਇਹ ਖਾਲੀ ਕਰਕੇ ਫਿਰ ਦਾਣੇ ਦੂਣੇ ਸਾਰੇ ਟੈਂਕ ਵਾਲੇ ਟੈਂਕ ਦੇ ਵਿੱਚੋਂ ਸਫਾਈ ਕਰਕੇ ਫਿਰ ਆਪਾਂ ਚਲਾਵਾਂਗੇ ਜੀ ਸੌਂਫ 'ਤੇ। ਅਤੇ ਅੱਜ ਕਿਸੇ ਵੀ ਹਾਲਤ ਦੇ ਵਿੱਚ 1-2 ਵਜੇ ਤੱਕ ਆਪਾਂ ਮਹੂਰਤ ਕਰਨਾ ਕਿਉਂਕਿ ਆਪਾਂ ਸੌਂਫ ਵੱਢਣੀ ਆ। ਬਾਕੀ ਬਲੇਡ ਬਲੂਡ ਸਾਰਾ ਸਿਸਟਮ ਬੰਦ ਕਰਤਾ ਕਿਉਂਕਿ ਇੱਥੇ ਗੋਲੀ ਵਾਲਾ ਸਿਸਟਮ ਆਪਾਂ ਚੱਕਤਾ, ਬਾਕੀ ਇਕੱਲਾ ਉੱਕਰੇ ਚੱਲੂਗਾ ਅਤੇ ਉਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਫਿਰ ਵੀਡੀਓ ਬਾਅਦ ਦੇ ਵਿੱਚ। ਅਤੇ ਜੁੜੇ ਰਹੋ ਵੀਡੀਓ ਨਾਲ, ਦੇਖੋ ਜੀ ਆਪਣਾ ਐਕਣ ਦਾ ਪ੍ਰੋਜੈਕਟਰ ਲੱਗੂਗਾ ਜਦ ਆਪਾਂ ਮੂਹਰੋਂ ਬਲੇਟ ਵਾਲਾ ਸਿਸਟਮ ਚੱਕਿਆ ਗਿਆ, ਹੁਣ ਐਕਣ ਦਾ ਚੱਲੂਗਾ ਉੱਪਰ ਤਾਰਾਂ ਨੇ ਦੇਖ ਕੇ। ਅਤੇ ਹੁਣ ਆਪਾਂ ਲਾਵਾਂਗੇ ਲੀਵਰ ਕਿਉਂਕਿ ਸਟਾਫ ਵਰਕਰ ਭਰੇ ਹੋਏ ਸੀਗੇ। ਆ ਵੀ ਲੀਵਰ ਲਓ ਜੀ, ਦੇਖੋ ਕਿੰਨਾ ਗੰਦ ਸੀਗਾ ਇਹਦੇ ਵਿੱਚ। ਆਹ ਐਲੀਵੇਟਰ ਵਾਲੇ ਆਪਾਂ ਟਾਪੇ ਖੋਲ੍ਹਤੇ ਵੀ ਦਾਣੇ ਦੂਣੇ ਜਿੰਨਾ ਵੀ ਹੋਇਆ ਸਾਰਾ ਕੁਛ ਸਫਾਈ ਹੋਜੂਗੀ। ਦੇਖੋ ਬਰੋਲੇ ਉੱਠਦੇ, ਧੂੜਾਂ ਪੜਤੀਆਂ ਮਸ਼ੀਨਾਂ ਨੇ, ਮਸ਼ੀਨ ਨੇ ਧੂੜਾਂ ਪੜ ਦੀਪਾ ਬਾਈ ਲੱਗਿਆ ਹੁਣ ਔਗਰ ਸਾਫ਼ ਕਰ ਜੀ। ਅਤੇ ਸਾਫ਼ ਕਰਕੇ ਦਾਣੇ ਦੂਣੇ ਬਿਲਕੁਲ ਕੰਪਲੀਟ ਕਰਕੇ ਕੰਮ, ਉਸ ਤੋਂ ਬਾਅਦ ਦਿਖਾਉਂਦੇ ਹਾਂ ਜੀ। ਅਤੇ ਚਾਦਰ ਵਾਲਾ 14 ਫੁੱਟ ਦੀ ਚਾਦਰ ਆ ਜੀ, 14 ਫੁੱਟ ਦਾ ਹੀ ਪੈਪ ਆ, ਥੋੜ੍ਹਾ ਥੋੜ੍ਹਾ ਇੰਚ ਬੜਾ। ਦੋਨਾਂ ਪਾਸੇ ਮੁੱਛ ਵਾਲਾ ਜਿਹੜਾ ਸੀਗਾ ਸਿਸਟਮ, ਮੁੱਛਾਂ ਸੀਗੀਆਂ ਉਹ ਇੱਥੋਂ ਚੱਕ ਕੇ, ਮਤਲਬ ਉਹੀ ਨਟਾਂ ਦੇ ਵਿੱਚ 13 ਦੇ ਨਟ ਪਾ ਕੇ ਆਪਾਂ ਪੈਪ ਦੇ ਵਿੱਚ ਮਤਲਬ ਸਪੋਰਟ ਵਧਾਤੀ ਚਾਦਰ ਦੀ। ਅਤੇ ਹੁਣ ਪੈਪ ਦੇ ਆਲੇ ਦੁਆਲੇ ਆਪਾਂ ਇਹ ਮੋੜ ਦਾਂਗੇ ਚਾਦਰ, ਅਤੇ ਮੋੜ ਕੇ ਉਸ ਤੋਂ ਬਾਅਦ ਚਲੋ ਆਪਣਾ ਕੰਮ ਕੰਪਲੀਟ ਆ। ਬਾਕੀ ਲਾਗੇ ਹੀ ਰੋਡ ਚੱਲਦਾ ਜੀ ਆਪਣੇ ਸੈਲੇ ਵਾਲਾ, ਸੈਲਾ ਇੱਥੋਂ ਹੈਗਾ 4-5 ਕਿਲੋਮੀਟਰ ਆਇਆ ਬਾਜ਼ਾਰ, ਅਤੇ ਇੱਥੇ ਅਸੀਂ ਰੁਕੇ ਹੋਏ ਹਾਂ। ਬਾਕੀ ਰੀਲ ਵਾਲਾ ਤਾਂ ਆਪਾਂ ਸਾਰਾ ਸਿਸਟਮ ਕਰਤਾ ਸੀਗਾ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਤੇ ਬਾਕੀ ਹੁਣ ਆਪਾਂ ਚੱਲਦੀ ਵੀਡੀਓ ਦੇ ਵਿੱਚ ਆਪਾਂ ਸੀਗਾ, ਅਤੇ ਉਸ ਤੋਂ ਬਾਅਦ ਹੁਣ ਆਪਾਂ ਚਲੋ ਆਹ ਵੀਡੀਓ ਦਾ ਇੱਥੇ ਤੱਕ ਐਂਡ ਕਰਦੇ ਹਾਂ ਕਿਉਂਕਿ ਵੀਡੀਓ ਭਰਾਓ ਬਹੁਤ ਲੰਬੀ ਹੋ ਜਾਣੀ ਆ। 15 ਕੁ ਮਿੰਟ ਦੀ ਆਪਾਂ ਵੀਡੀਓ ਪਾਈ ਦੀ ਆ, ਠੀਕ ਹੈ ਜੀ, ਅਤੇ 15 ਮਿੰਟ ਤੋਂ ਜ਼ਿਆਦਾ ਆਪਾਂ ਨਹੀਂ ਪਾਈ ਦੀ ਕਿਉਂਕਿ ਰੋਜ਼ ਦਾ ਨੈੱਟ ਜਿਹੜਾ ਮੋਬਾਈਲ ਦੇ ਵਿੱਚ ਆਉਂਦਾ 2 GB ਆਉਂਦਾ, ਅਤੇ ਜਿਹੜਾ ਰੋਜ਼ ਦਾ ਨੈੱਟ ਆਉਂਦਾ ਜੀ 2 GB ਆਉਂਦਾ, ਉਹ 2 GB ਇਸ ਕਰਕੇ। ਬਾਕੀ ਬੈਟਰੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਆਪਣੇ ਕੋਲ ਕੋਈ ਪਾਵਰ ਬੈਂਕ ਵੀ ਨਹੀਂ ਹੈਗੀ ਵੀ ਜਿਹਦੇ ਨਾਲ ਆਪਾਂ ਵੀਡੀਓ ਲੰਬੀ ਪਾ ਦਿਆ ਕਰੀਏ। ਤੁਹਾਡੇ ਭਰਾਵਾਂ ਦੇ ਕਮੈਂਟ ਬਹੁਤ ਆਉਂਦੇ ਨੇ ਵੀ ਵੀਡੀਓ ਲੰਬੀ ਬਣਾਇਆ ਕਰੋ ਵੀਰ, ਵੀਡੀਓ ਲੰਬੀ ਬਣਾ ਲਿਆ ਕਰੀਏ ਵੀਰ, ਇੱਥੇ ਕੋਈ ਚਾਰਜਰ ਦਾ ਮਤਲਬ ਹੈ ਨਹੀਂ ਹੱਲ,
ਬਾਕੀ ਘਰ ਵੀ ਫੋਨ ਕਰਨਾ ਹੁੰਦਾ, ਇਸ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਦੇ ਵਿੱਚ ਆ। ਬਾਕੀ ਚਲੋ 2 GB ਨੈੱਟ ਦੇ ਵਿੱਚ ਜਿੰਨੀ ਕੁ ਆਪਣੀ ਵੀਡੀਓ ਪੈਂਦੀ ਆ, 10 ਮਿੰਟ ਦੀ, 15 ਮਿੰਟ ਦੀ, ਆਪਾਂ ਉਨੀ ਕੁ ਪਾ ਦੀ ਆ। ਅਤੇ ਬਾਕੀ ਕੋਈ ਗੱਲ ਨਹੀਂ, ਜਿਵੇਂ ਵੀ ਹੋਇਆ ਆਪਾਂ ਤੁਹਾਡੀ ਇੱਛਾ ਜ਼ਰੂਰ ਪੂਰੀ ਕਰਾਂਗੇ, ਕਿਤੇ ਨਾ ਕਿਤੇ ਰਹਿਣ ਸਹਿਣ ਦਾ ਟਿਕਾਣਾ ਬਣ ਜਾਵੇ ਅਤੇ ਆਪਾਂ ਉਸ ਤੋਂ ਬਾਅਦ ਫਿਰ ਲੰਬੀ ਵੀਡੀਓ ਪਾਇਆ ਕਰਾਂਗੇ। ਅਤੇ ਆਹ ਜਿਹੜਾ ਹੁਣ ਸਟਾਹ ਵਾਕਰਾਂ ਦੇ ਵਿੱਚੋਂ ਮਾਲ ਨਿਕਲਿਆ, ਆਹ ਨਿਕਲਿਆ ਦੇਖੋ ਕਿੰਨਾ ਨਿਕਲਿਆ, ਕਿਉਂਕਿ 2 ਸਟਾਹ ਵਾਕਰ ਬਿਲਕੁਲ ਹੀ ਭਰੇ ਪਏ ਸੀਗੇ। ਬਾਕੀ ਜਿਵੇਂ ਮੈਂ, ਨਾਜਰ ਬਾਈ ਅਤੇ ਦੀਪਾ ਬਾਈ, ਅਸੀਂ 3 ਜਣੇ ਹਾਂ। ਅਤੇ ਚਲੋ ਠੀਕ ਆ ਜੀ, ਬਾਕੀ ਸਵਰਾਜ ਕੰਬਾਈਨ 8100, ਠੀਕ ਆ ਜੀ, ਮਾਡਲ 2001। ਅਤੇ ਅੱਜ ਆਪਾਂ, ਅੱਜ ਤਰੀਕ ਹੈਗੀ ਆ 5 ਤਰੀਕ, 4th month 2023, 5 April ਆ ਜੀ। ਬਾਕੀ ਚੱਲਦੇ ਸਫ਼ਰ ਦੇ ਨਾਲ ਤੁਸੀਂ ਜੁੜੇ ਰਹੋ, ਗੁਜਰਾਤ ਦੇ ਵਿੱਚ ਮਿਹਨਤਾਂ ਕਰਨ ਆਏ ਹੋਏ ਹਾਂ ਜੀ। ਹੁਣ ਪਹਿਲਾਂ ਕਣਕ ਦੀ ਚੱਲਦਾ ਸੀਗਾ ਸੀਜ਼ਨ, ਕੱਲ੍ਹ ਤੋਂ ਬਾਅਦ ਕਣਕ ਦਾ ਕੰਮ ਖਤਮ ਹੋ ਗਿਆ ਅਤੇ ਹੁਣ ਸੌਂਫ ਦਾ ਚੱਲੂਗਾ। ਅਤੇ ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਤੱਕ ਰੱਖਦੇ ਹਾਂ। ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਤੇ ਚੰਗਾ ਜੀ, ਸਤਿ ਸ਼੍ਰੀ ਅਕਾਲ।